ਫਤਿਹ। ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬੀ ਸੱਭਿਆਚਾਰ ਤੇ ਵਿਰਸਾ। ਆਓ ਫਿਰ। ਫਿੱਟਾ ਬੰਦੇ ਤੇ ਵੱਜਦਾ ਨਹੀਂ। ਪੱਤੀ ਕਿੱਥੇ? ਉਹ ਚਾਚੀ ਕੇ ਲਿਆ। ਸੱਤ ਕਾਲੇ ਦਾ ਕਰਨਾ। ਇਹਦੇ ਕਹਿੰਦਾ ਕੱਪੜਿਆਂ ਨਾਲ ਕੱਪੜਿਆਂ ਨਾਲ ਲਾ ਦੇ। ਆ ਹਰਜੋਤ ਪਾਈ ਫਿਰਦਾ। ਨਿਕਲ ਗਈ ਚਾ ਚਾ ਚਾ। ਨਹੀਂ ਜੇ ਸੁੱਕਾ ਵੱਲਦਾ ਉਹਨਾਂ ਦੀ ਵੀ ਹੋਊਗਾ। ਉਹਨਾਂ ਦੀ ਵੀ ਹੋਊਗਾ। ਲੈ ਤੇ ਚਾਚੀ ਜਾ ਫੜਾ ਕੇ ਰੋਣਾ ਨਹੀਂ। ਮੰਮੀ ਚਾਹ ਕਿ ਨਹੀਂ ਬਾਬੀ ਆਈ ਜਾਂਦੀ ਸੀ ਅਜੇ ਰਹਿਣ ਦੇ। ਅੱਜ ਆਪਾਂ ਆਏ ਆਪਣੇ ਖੇਤ ਸਬਜ਼ੀਆਂ ਤੇ ਸਾਗ ਤੋੜਨ। ਸਰੋਂ ਦਾ ਸਾਗ ਤੇ ਸਬਜ਼ੀਆਂ। ਆ ਲਾਈਆਂ ਆਪਾਂ ਗਾਜਰਾਂ ਤੇ ਹੁਣ ਕੱਢਦੇ ਹਾਂ ਗਾਜਰ ਇੱਕ। ਆਹ ਦੇਖੋ ਰੰਗ ਦੇਖੋ, ਜਮਾ ਲਾਲ ਦੇਸੀ ਗਾਜਰ। ਨਾ ਹੀ ਉਰੇ ਕੋਈ ਪੈਸਟੀਸਾਈਡ ਆ, ਕੋਈ ਪੈਸਟੀਸਾਈਡ ਨਹੀਂ ਕਰਦੇ ਆਪਦੀਆਂ ਸਬਜ਼ੀਆਂ ਤੇ। ਪੂਰੀਆਂ ਪਿਓਰ ਔਰਗੈਨਿਕ ਸਬਜ਼ੀਆਂ ਨੇ। ਆਹ ਅਗਲੀ ਵੱਟ ਤੇ ਨੇ ਗੰਢੇ। ਇਹ ਹੁਣ ਥੋੜੇ ਜਿਹੇ ਪੱਕ ਗਏ, ਬੀਆਂ 'ਚ ਪੈ ਗਏ, ਪਰ ਹਜੇ ਵੀ ਠੀਕ ਨੇ। ਚਟਣੀ ਬਣਾਉਣੇ ਇਹਨਾਂ ਦੀ ਵਧੀਆ। ਹਰੇ ਗੰਢੇ, ਹਰੀ ਲਸਣ ਤੇ ਮਿਰਚਾਂ ਦੀ ਚਟਨੀ ਬਹੁਤ ਸਵਾਦ ਬਣਦੀ ਹੈ। ਬਣਾਵਾਂਗੇ ਆਪਾਂ ਚਟਨੀ, ਘਰੇ ਜਾ ਕੇ ਬਣਾਵਾਂਗੇ। ਆਹ ਲਾਏ ਹੋਏ ਆਪਾਂ ਮਟਰ। ਆਹ ਦੇਖੋ ਹਜੇ ਥੋੜੇ ਜਿਹੇ ਬਣੇ ਨਹੀਂਗੇ। ਹਜੇ 2-3 ਹਫ਼ਤਿਆਂ ਤੱਕ, ਹਜੇ ਛੋਟੇ ਨੇਗੇ ਤੇ 2-3 ਹਫ਼ਤੇ ਤੱਕ ਇਹ ਪੂਰੇ ਵਧੀਆ ਪੱਕ ਜਾਣਗੇ। ਆ ਲੱਗੇ ਹੋਏ ਆ ਇੱਥੇ ਮੂਲੀਆਂ। ਆਹ ਪਾਲਕ ਸਾਗ ਚ ਪਾਉਣ ਵਾਸਤੇ ਤੇ ਪਾਵਾਂਗੇ ਸਾਗ 'ਚ। ਯਾ ਫੁੱਲ ਗੋਭੀ। ਇਹ ਆ ਛੋਲੂ ਆ, ਇਹ ਕਿਆਰੀ 'ਚ ਛੋਲੂ ਆ। ਇਹ ਤੇ ਲੱਗਿਆ ਨਹੀਂ ਹਜੇ, ਟਾਟਾਂ ਨਹੀਂ ਲੱਗੀਆਂ, ਪਰ ਆਪਾਂ ਸਾਗ 'ਚ ਪਾਵਾਂਗੇ। ਸਾਗ 'ਚ ਬਹੁਤ ਵਧੀਆ ਬਣਦਾ ਹੈ। ਥੋੜ੍ਹਾ ਜਿਹਾ ਮਿਕਸ ਕਰਕੇ ਸਾਗ 'ਚ ਬਹੁਤ ਸਵਾਦ ਬਣਦਾ। ਹਾਂ ਬਾ ਫੁੱਲ ਲੱਗੇ ਹੋਏ ਹਜੇ, ਟਾਟਾਂ ਨਹੀਂ ਲੱਗੀਆਂ, ਲੱਗਣਗੀਆਂ। ਤਾਜ਼ੀ ਸਬਜ਼ੀ ਦਾ ਕੋਈ ਤਾਜ਼ੀ ਸਬਜ਼ੀ ਦੀ ਕੋਈ ਰੀਸ ਨਹੀਂ ਕਿ ਨਹੀਂ।
ਇਹ ਹੈ ਸਰੋਂ। ਸਰੋਂ ਦਾ ਪੰਜਾਬ ਦੇ ਵਿੱਚ ਸਾਗ ਬਹੁਤ ਫੇਮਸ ਹੈ। ਸਰੋਂ ਦਾ ਸਾਗ, ਮੱਕੀ ਦੀ ਰੋਟੀ, ਜਿਹਨੂੰ ਮਰਜ਼ੀ ਪੁੱਛ ਲਓ ਪੰਜਾਬ 'ਚ, ਦੂਰ ਦੂਰ ਤੱਕ ਮਸ਼ਹੂਰ ਹੈ। ਇਹ ਕਈ ਚੀਜ਼ਾਂ ਮਿਲਾ ਕੇ ਸਾਗ, ਮੇਥੀ, ਬਾਥੂ, ਪਾਲਕ, ਧਨੀਆ, ਫੇਰ ਸਾਗ ਬਣਦਾ ਹੈ। ਇਹ ਸਾਰੇ ਸਰੋਂ ਬੀਜੀ ਹੋਈ ਹੈ। ਇਹ ਪੱਕ ਜਾਂਦੀ ਹੈ ਜਦੋਂ, ਇਹ ਪਸ਼ੂਆਂ ਨੂੰ ਵੀ ਪੈਂਦੀ ਹੈ। ਇਹਦਾ ਸਰੋਂ ਦਾ ਤੇਲ ਕਢਾ ਕੇ ਅਸੀਂ ਕੁਕਿੰਗ ਵਾਸਤੇ ਵਰਤਦੇ ਹਾਂ। ਜਦੋਂ ਪੱਕ ਜਾਂਦੀ ਹੈ ਇਸ ਤਰ੍ਹਾਂ ਫਲੀਆਂ ਦੇ ਵਿੱਚ ਹੋ ਜਾਂਦੀ ਹੈ। ਇਹ ਹਰੀ ਹੈ। ਜਦੋਂ ਇਹ ਬਰਾਊਨ ਹੋ ਗਈ ਤਾਂ ਇਹਦੇ ਵਿੱਚੋਂ ਦਾਣੇ ਨਿਕਲਣਗੇ ਸਰੋਂ ਦੇ। ਦਾਣੇ ਨਿਕਲਣਗੇ ਫਿਰ ਹਾਂ। ਦਾਣੇ ਪ੍ਰੈਸ ਆਹ ਦੇਖੋ ਦਾਣੇ ਤਾਂ ਹੁਣ ਵੀ ਨੇ। ਇਹ ਗ੍ਰੀਨ, ਇਹ ਹਰੇ ਨੇ, ਹਜੇ ਹਰੇ ਨੇ। ਫਿਰ ਦਾਣੇ ਦੇ ਪ੍ਰੈਸ ਹੋ ਕੇ ਤੇਲ ਨਿਕਲ ਜਾਂਦਾ ਸਰੋਂ ਦਾ ਹਾਂ। ਤੇਲ। ਉਹ ਫਿਰ ਆਪਾਂ ਉਹ ਚ ਕੁਕਿੰਗ ਕਰ ਸਕਦੇ ਹਾਂ ਨਾ। ਹਾਂ, ਨਾਲੇ ਫਿਰ ਜਿਹੜਾ ਬਚ ਜੇ ਚੀਜ਼ ਉਹਨੂੰ ਖਲ ਕਹਿ ਦਿੰਦੇ ਖਲ ਕਹਿੰਦੇ ਨੇ। ਉਹ ਪਸ਼ੂਆਂ ਦੀ ਫੀਡ ਹੁੰਦੀ ਹੈ। ਆ ਦੇਖੋ, ਆ ਬੱਟ ਤੇ ਖੜਾ ਬਾਥੂ ਦਾ ਬੂਟਾ। ਬਾਥੂ ਇਹ ਵੀ ਸਾਗ ਚ ਪੈਂਦਾ ਬਾਥੂ। ਜਦੋਂ ਅਸੀਂ ਛੋਟੇ ਛੋਟੇ ਸੀਗੇ ਉਦੋਂ ਕੋਈ ਪੈਸਟੀਸਾਈਡ ਬਹੁਤ ਘੱਟ ਹੁੰਦੇ ਸੀ, ਨਾ ਬਰੋਬਰ ਹੁੰਦੇ ਸੀ। ਸਾਰੀਆਂ ਬਿਮਾਰੀਆਂ, ਸਾਰੀਆਂ ਜੜੀ ਬੂਟੀਆਂ ਨਾਲ ਹੀ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਸੀਗਾ। ਡਾਕਟਰ ਤਾਂ ਇੱਕ ਅੱਧਾ ਹੀ ਹੁੰਦਾ ਸੀ ਕੋਈ ਪਿੰਡ 'ਚ, ਜਾਂ ਫਿਰ ਜੇ ਕਦੇ ਕਿਸੇ ਦੇ ਬਾਹਲੀ ਸੱਟ ਪੇਟ ਵੱਜਦੀ ਤਾਂ ਜਾਂਦਾ ਬੰਦਾ ਸ਼ਹਿਰ। ਕੋਈ ਦਵਾਈਆਂ ਨਹੀਂ ਹੁੰਦੀਆਂ ਸੀਗੀਆਂ, ਸਾਰੀਆਂ ਦੇਸੀ ਦਵਾਈਆਂ ਚੱਲਦੀਆਂ ਸੀ। ਜੜੀ ਬੂਟੀ ਨਾਲ ਹੀ ਇਲਾਜ ਹੁੰਦਾ ਸਾਰਾ। ਹਾਂ, ਆਹ ਦੇਖੋ ਚੂਹਿਆਂ ਦੀ ਕਿੱਡੇ ਕਿੱਡੇ ਖੁੱਡਾਂ ਹੋਈਆਂ ਪਈਆਂ ਉਰੇ। ਖਾਣ ਵਾਸਤੇ ਖੇਤਾਂ 'ਚ ਖਾਂਦੇ ਨੇ ਚੀਜ਼ਾਂ। ਹੈਗਾ ਦੇਸੀ ਅੱਕ। ਕਿਵੇਂ ਜੇ ਗੋਡੇ ਦੁਖਦੇ ਹੋਣ ਤਾਂ ਗਰਮ ਜੋੜਾਂ 'ਚ ਕਿਤੇ ਵੀ ਦਰਦ ਹੋਵੇ, ਸਰੋਂ ਦੇ ਤੇਲ 'ਚ ਗਰਮ ਕਰਕੇ ਇਹਨੂੰ ਉੱਤੇ ਬੰਨ ਲੈ। ਪੱਤਾ ਇਹਦਾ ਤੋੜ ਕੇ, ਆ ਵਾਲਾ ਇੱਕ ਪੱਤਾ ਇਹਨੂੰ ਤੋੜ ਕੇ ਇਹਨੂੰ ਤਵੇ ਤੇ ਸਰੋਂ ਦੇ ਤੇਲ ਦੇ ਵਿੱਚ ਗਰਮ ਕਰਕੇ, ਜਿੱਥੇ ਗੋਡਾ ਦੁਖਦਾ ਹੋਵੇ ਉੱਤੇ ਬੰਨ ਲੈ। ਉੱਤੇ ਪੱਟੀ ਤੇ ਠੀਕ ਹੋ ਜਾਂਦਾ। ਆ ਤੂਤ ਇਹਦੇ ਟੋਕਰੇ, ਟੋਕਰੀਆਂ ਤੇ ਛਾਬੇ ਬਣਦੇ। ਇਹ ਚ ਇਹਦੀ ਡਾਣੀ ਚ ਲਚਕ, ਬਹੁਤ ਲਚਕ ਹੁੰਦੀ ਆ। ਆਹ ਦੇਖੋ, ਇਹ ਛੇਤੀ ਛੇਤੀ ਡਾਣੀ ਇਹਦੀ ਟੁੱਟਦੀ ਨਹੀਂ ਤੂਤ ਦੀ। ਇਹਦੇ ਟੋਕਰੇ, ਛਾਬੇ ਵਗੈਰਾ ਪਹਿਲਾਂ ਪਿੰਡਾਂ 'ਚ ਸਾਰਾ ਕੁਝ ਇਹਦੀ ਬਣਦਾ ਸੀਗਾ ਜ਼ਿਆਦਾਤਰ। ਹੁਣ ਵੀ ਲੋਕ ਬਣਾਉਂਦੇ ਆ, ਪਰ ਪਹਿਲਾਂ ਜ਼ਿਆਦਾ ਇਹੀ ਚੱਲਦਾ ਸੀ। ਜਦੋਂ ਪਲਾਸਟਿਕ ਨਹੀਂ ਹੁੰਦਾ ਸੀ, ਪਹਿਲਾਂ ਪਲਾਸਟਿਕ ਤਾਂ ਹੁੰਦਾ ਨਹੀਂ ਸੀਗਾ। ਹਾਂ, ਉਦੋਂ ਤੂਤ ਦੀ ਬਣਦਾ ਸੀ। ਜਦ ਤੁਹਾਨੂੰ ਦਿਖਾਵਾਂਗੇ, ਆਪਾਂ ਚੱਲਦੇ ਹਾਂ ਘਰੇ, ਚੱਲਾਂਗੇ ਘਰੇ ਬਥੇਰੇ ਪਏ, ਉੱਥੇ ਦਿਖਾਵਾਂਗੇ। ਉੱਥੇ ਟੋਕਰੇ ਦੇਖਾਂਗੇ, ਟੋਕਰੇ, ਟੋਕਰੀਆਂ, ਛਾਬੇ, ਸਾਰਾ ਕੁਝ ਤੂਤ ਦਾ ਬਣਿਆ ਹੁੰਦਾ। ਆਪ ਪਤਾ ਨਹੀਂ ਕੀ ਟੋਆ ਜਿਹਾ ਪੱਟਿਆ ਪਿਆ ਹੈ, ਕੀ ਚੀਜ਼ ਹੈ ਜੀ ਇਹ ਮੱਕੀ ਨੂੰ ਵੱਢ ਕੇ ਉਹਦਾ ਕੁਤਰਾ ਕਰਕੇ ਟੋਆ ਪੱਟ ਕੇ ਨਾ ਉਹਦੇ ਵਿੱਚ ਮਤਲਬ ਕਿ ਚੰਗੀ ਤਰ੍ਹਾਂ ਉਹਨੂੰ ਲਾਤੜ ਕੇ ਦੱਬ ਦਿੰਦੇ ਆ। ਉੱਤੇ ਇਹਦੇ ਸਰਕੜਾ ਵਗੈਰਾ ਪਾ ਕੇ ਉੱਤੇ ਮਿੱਟੀ ਪਾ ਦਿੰਦੇ ਆ। ਫਿਰ ਇਹ 2-3 ਮਹੀਨਿਆਂ 'ਚ ਅਚਾਰ ਬਣ ਜਾਂਦਾ। ਜਿਵੇਂ ਆਪਾਂ ਪਾਉਂਦੇ ਪਸ਼ੂਆਂ ਨੂੰ, ਪਸ਼ੂਆਂ ਦਾ ਅਚਾਰ ਕਹਿੰਦੇ ਇਹਨੂੰ। ਫਿਰ ਜਦੋਂ ਪਸ਼ੂਆਂ ਨੂੰ ਹਰੇ ਦਾ ਤੋੜਾ ਹੁੰਦਾ ਉਦੋਂ ਇਹ ਪਸ਼ੂਆਂ ਵਾਸਤੇ ਖਾਣ ਵਾਸਤੇ ਵਰਤੋਂ ਕਰਦੇ ਆ ਇਹਦੀ। ਇਹ ਸਾਰਾ ਦੇਖੋ ਇੱਥੋਂ ਵਰਤ ਲਿਆ। ਇੱਧਰ ਹਜੇ ਅਚਾਰ ਪਿਆ ਆ ਵਾਲਾ। ਆਹ ਟੋਕਰਾ ਹੈ ਜੋ ਤੂਤ ਦੀਆਂ ਛਟੀਆਂ ਦਾ ਬਣਿਆ ਹੋਇਆ। ਇਹ ਆਪਾਂ ਤੂਤ ਦੇਖੀ, ਉੱਥੇ ਤੂਤ ਦੇਖਿਆ ਸੀ ਆਪਾਂ। ਉਹਦਾ ਇਹ ਟੋਕਰਾ ਬਣਦਾ। ਟੋਕਰਾ ਪਹਿਲਾਂ ਇਹੀ ਇਸ ਤਰ੍ਹਾਂ ਦਾ ਇਹ ਚੱਲਦੇ ਸੀ। ਛਾਬੇ ਵਗੈਰਾ ਤੂਤ ਦੀ ਹੁੰਦੇ ਸੀ, ਪਲਾਸਟਿਕ ਤਾਂ ਪਹਿਲਾਂ ਹੁੰਦਾ ਨਹੀਂ ਸੀਗਾ। ਇਹਦੇ ਨਾਲ ਪਸ਼ੂਆਂ ਨੂੰ ਚਾਰਾ ਪਾਉਂਦੇ ਆ। ਇਹਦੇ ਨਾਲ ਆ ਦੇਖੋ ਇਸ ਤਰ੍ਹਾਂ ਦਾ ਇਹ ਚਾਰ ਬਣਿਆ ਹੋਇਆ। ਇਹ ਮਤਲਬ ਇਹ ਜੇ ਮੈਂ ਕਹਿ ਲਈਏ ਪ੍ਰੀਜ਼ਰਵ ਕੀਤਾ ਹੋਇਆ ਹਨਾ। ਇਹ ਖਰਾਬ ਨਹੀਂ ਹੁੰਦਾ। ਕਿੰਨਾ ਚਿਰ ਨਹੀਂ ਖਰਾਬ ਹੁੰਦਾ ਇਹ ਤਾਂ ਜਿੰਨਾ ਚਿਰ ਚਾਹੇ ਸਾਲ 2 ਸਾਲ ਰੱਖ ਲਓ। ਤੇ ਫਿਰ ਜਦੋਂ ਮਤਲਬ ਨਵੀਂ ਆ ਜਾਂਦੀ ਹੈ ਫਿਰ ਹੋਰ ਬਣਾ ਲੈਂਦੇ ਆ। ਸਾਲ ਭਰ ਵਰਤੀ ਜਾਂਦੇ ਇਹ ਬਸ ਇਹ ਮਤਲਬ ਆਈ ਬਸ ਸਾਈਕਲ ਚੱਲੀ ਜਾਂਦਾ ਤੇ ਪੁਰਾਣੀ ਵਰਤੀ ਜਾਂਦੇ, ਨਵੀਂ ਬਣਾਈ ਜਾਂਦੇ ਹਨਾ। ਆਹ ਸਫੈਦਾ, ਕਣਕ, ਇਹ ਸਾਰੀ ਹੈਗੀ ਕਣਕ। ਆਹ ਨਿੰਮ ਤੇ ਉਹ ਪਿੱਛੇ ਸਰੋਂ। ਆ ਕੱਦੂ ਪੱਕ ਗਿਆ, ਇਹ ਬੀਆਂ ਵਾਸਤੇ ਰੱਖਿਆ ਹੋਇਆ। ਅਗਲੇ ਸੀਜ਼ਨ ਇਹਦੇ ਬੀ ਵਰਤਾਂਗੇ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਜਿੰਨਾ ਹੋ ਸਕੇ ਬੀ ਆਪਾਂ ਹਾਈਬ੍ਰਿਡ ਫਸਲਾਂ ਨਾਲ ਲਾਈਏ ਤੇ ਬੀ ਹੋ ਸਕੇ ਬੀ, ਜਿੰਨਾ ਹੋ ਸਕੇ ਬੀ ਆਪਾਂ ਬੀ ਵਰਤਦੇ ਹਾਂ। ਆਪਦਾ ਘਰੇ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨਾ ਜ਼ਿਆਦਾ ਹੋ ਸਕੇ ਬੀ। ਤੇ ਅੱਜ ਕੱਲ੍ਹ ਤਾਂ ਹੁਣ ਹਾਈਬ੍ਰਿਡ ਚੱਲ ਪਈਆਂ, ਮਤਲਬ ਬੀ ਆਪਾਂ ਨੂੰ ਫਿਰ ਲੈਣਾ ਆਪ ਨਹੀਂ ਬਣਦਾ ਤਾਂ ਨਵਾਂ ਲੈਣਾ ਹੀ ਪੈਂਦਾ। ਪਰ ਪਹਿਲਾਂ ਪਿੰਡਾਂ 'ਚ ਹਰੇਕ ਚੀਜ਼ ਦਾ ਬੀ ਘਰੋਂ ਹੀ ਬਣਦਾ ਸੀਗਾ।
ਇਹ ਹੈ ਬਾਂਸ, ਇਹ ਲਾਇਆ ਹੋਇਆ, ਇਹ ਕੰਮ ਆਉਂਦਾ ਰਹਿੰਦਾ ਗਾ ਉਹਦੇ ਖੇਤਾਂ 'ਚ। ਖੰਡ ਬਣਦੀ ਹੈ। ਆ ਦੇਖੋ ਗੰਨੇ, ਇਹ ਮੋਟਰ ਲੱਗੀ ਹੋਈ ਆ, ਇਹ ਖਿੱਚਦੀ ਆ ਪਾਣੀ ਜ਼ਮੀਨ 'ਚੋਂ ਤੇ ਫਿਰ ਪਾਣੀ ਇਹ 'ਚ ਜਾਂਦਾ, ਖਾਲ ਇਹ 'ਚ, ਤੇ ਇੱਥੋਂ ਫਿਰ ਜਾਂਦਾ ਸਾਰੇ ਖੇਤਾਂ 'ਚ। ਪਹਿਲਾਂ ਜਦੋਂ ਮੋਟਰਾਂ ਨਹੀਂ ਹੁੰਦੀਆਂ ਸੀ ਉਦੋਂ ਲੋਕ ਪਾਣੀ ਲਾਉਂਦੇ ਹੁੰਦੇ ਬਲਦਾਂ ਨਾਲ। ਉਦੋਂ ਖੂਹ ਹੁੰਦੇ ਸੀਗੇ ਤੇ ਖੂਹ ਦੇ ਬਲਦ ਹੁੰਦੇ, ਉਹ ਬਲਦ ਐਂ ਗੇੜਾ ਦੇਈ ਜਾਂਦੇ ਤੇ ਉਹ ਚੱਕਰੀ ਜੀ ਲੱਗੀ ਹੁੰਦੀ, ਉਹਦੇ ਨਾਲ ਉਹ ਚੱਲੀ ਜਾਂਦੀ ਤੇ ਐਵੇਂ ਪਾਣੀ, ਮਤਲਬ ਪਾਣੀ ਨਿਕਲ ਜਾਂਦਾ ਖੂਹ 'ਚੋਂ ਤੇ ਖੇਤ 'ਚ ਜਾਈ ਜਾਂਦਾ ਰਹਿੰਦਾ। ਇਹ ਆ ਸੁਹਾਗਾ, ਇਹਨੂੰ ਟਰੈਕਟਰ ਨਾਲ ਪਾ ਕੇ ਖਿੱਚਦੇ ਆ, ਫਿਰ ਉਹਦੇ ਨਾਲ ਜ਼ਮੀਨ ਪੱਧਰੀ ਹੋ ਜਾਂਦੀ ਹੈ, ਮਿੱਟੀ ਸਾਫ਼ ਹੋ ਜਾਂਦੀ ਹੈ। ਆਹ ਟਰੈਕਟਰ ਨਾਲ ਪਾ ਕੇ, ਸਾਰੀਆਂ ਢਾਈ ਜਾਂਦੀਆਂ ਨੇ। ਟਰੈਕਟਰ ਨਾਲ ਪਾ ਕੇ, ਹਾਂ ਜ਼ਮੀਨ ਪੱਧਰੀ ਹੋ ਜਾਂਦੀ ਹੈ, ਸਾਫ਼ ਹੋ ਜਾਂਦੀ। ਜੇ ਕੋਈ ਬੁੱਟਾ ਹੋਵੇ ਉਹ ਟੁੱਟ ਜਾਂਦਾ। ਹੁਣ ਟਰੈਕਟਰ ਨਾਲ ਪਹਿਲਾਂ ਜਦੋਂ ਟਰੈਕਟਰ ਨਹੀਂ ਹੁੰਦੇ ਸੀ ਉਦੋਂ ਬਲਦ ਨਾਲ ਕਰਦੇ ਹੁੰਦੇ ਸੀ ਸਾਰਾ ਕੰਮ। ਅੱਜ ਕੱਲ੍ਹ ਬਲਦ ਹੈ ਨਹੀਂ ਗੇ, ਅੱਜ ਕੱਲ੍ਹ ਟਾਮਾ ਟੱਲਾ ਬਲਦ ਆ, ਪਰ ਪਹਿਲਾਂ ਬਲਦ ਬਹੁਤ ਹੁੰਦੇ ਸੀ, ਟਰੈਕਟਰ ਨਹੀਂ ਹੁੰਦੇ ਸੀਗੇ। ਆਹ ਤੌੜਾ ਪਾਣੀ ਪੀਣ ਵਾਸਤੇ, ਫ੍ਰਿਜ ਨਹੀਂ ਰੱਖੀ ਹੋਈ। ਫ੍ਰਿਜ ਦੀ ਪਹਿਲਾਂ ਕੋਈ ਫ੍ਰਿਜ ਨਹੀਂ ਹੁੰਦਾ ਸੀਗਾ ਤੇ ਸਾਰਾ ਠੰਡਾ ਪਾਣੀ ਘੜਿਆਂ 'ਚ ਹੀ ਹੁੰਦਾ ਸੀ। ਇਹਦੀ ਤਾਂ ਥੋੜੀ ਹਾਲਤ ਖਰਾਬ ਹੋਈ ਪਈ ਹੈ ਥੋੜੀ ਜਿਹੀ। ਹਾਂ, ਖੇਤ 'ਚ ਲਿਆ ਕੇ ਇਹਨੂੰ ਪਾਣੀ ਦਾ ਭਰ ਕੇ ਰੱਖ ਦਿੰਦੇ, ਨਾਲ ਤਾਂ ਪਾਣੀ ਪੀਂਦੇ, ਨਾਲ ਜਿਹੜੀ ਦੁੱਧ ਵਾਲੀ ਬੋਤਲ ਹੁੰਦੀ ਇਹਦੇ ਵਿੱਚ ਰੱਖ ਦਿੰਦੇ ਵੀ ਦੁੱਧ ਖਰਾਬ ਨਾ ਹੋਵੇ। ਅੱਜ ਕੱਲ ਇੱਥੇ ਫ੍ਰਿਜ ਤਾਂ ਪਿੰਡਾਂ 'ਚ ਪਹਿਲਾਂ ਹੁੰਦੇ ਹੀ ਨਹੀਂ ਸੀ। ਤੇ ਆਹ ਕੀ ਲਾਏ ਪਿਆ, ਹਾਂ ਇਹ ਪਿੱਛੇ ਕਿਸੇ ਨੇ, ਲੁਕੋ ਕੇ ਲਾਏ ਇਹ ਸਾਡੇ ਖੇਤ ਕਿਸੇ ਨੇ ਕਿਹਨੇ ਲਾ ਰੱਖਿਆ ਬਈ? ਇਹਨੂੰ ਠੇਕੇ ਤੇ ਦਿੱਤਾ। ਇਹ ਠੇਕੇ ਤੇ ਦਿੱਤੀ ਹੈ ਜ਼ਮੀਨ ਤੇ ਪਿੱਛੇ ਮੈਨੂੰ ਲੱਗਦਾ ਬਹੁਤ ਸੋਹਣੇ ਡੋਡੇ ਹੋਏ ਪਏ ਨੇ। ਹਾਂ ਆਹ ਦੇਖੋ, ਆਹ ਦੇਖੋ, ਇਹ ਦਰਖਤ ਆ ਸੁਹਾਂਜਣੇ ਦਾ ਦਰਖਤ ਆ ਇਹ, ਤੇ ਇਹਨੂੰ ਅੰਗਰੇਜ਼ੀ 'ਚ ਮੋਰਿੰਗਾ ਕਹਿੰਦੇ ਆ। ਹੈਲਥ ਬੈਨੀਫਿਟ ਬਹੁਤ ਜ਼ਿਆਦਾ ਇਹਦੇ, ਤੇ ਕਹਿੰਦੇ ਆ ਇਹ 70-80 ਬਿਮਾਰੀਆਂ ਲਈ, ਮਤਲਬ ਜੜੋਂ ਖਤਮ ਕਰ ਦਿੰਦਾ ਬਿਮਾਰੀ। ਸ਼ੂਗਰ ਵਾਸਤੇ ਚੰਗਾ ਗਾ, ਬਲੱਡ ਪ੍ਰੈਸ਼ਰ ਵਾਸਤੇ ਚੰਗਾ ਗਾ, ਹੋਰ ਵੀ ਇਹ 'ਚ ਕਹਿੰਦੇ ਨਿਊਟ੍ਰੀਸ਼ਨ ਤੱਤ ਬਹੁਤ ਜ਼ਿਆਦਾ ਹੁੰਦੇ ਨੇਗੇ। ਤੇ ਜੇ ਤੁਸੀਂ ਇਹਨੂੰ ਤੋੜ ਕੇ ਇਹਦੇ ਪੱਤੇ ਸੁਕਾ ਲਓ ਜਾਂ ਤੜਕੇ ਨਿਰਣੇ ਕਾਲਜੇ ਦੇ ਪੱਤੇ ਖਾਓ ਤਾਂ ਸਿਹਤ ਲਈ ਇਹ ਬਹੁਤ ਵਧੀਆ ਮੰਨਿਆ ਜਾਂਦਾ, ਤੁਹਾਡੀ ਸਿਹਤ ਵਾਸਤੇ। ਤੇ ਹੁਣ ਆਪਾਂ ਇਹਦੇ ਪੱਤੇ ਤੋੜਾਂਗੇ ਖਾਸੇ। ਇਹ ਖੇਤ ਚੌਰੇ ਜਿਹੜਾ ਹੈਗਾ, ਖੇਤ ਔਰੇ ਜਮਾ ਤਾਜ਼ੀ ਹਵਾ, ਕੋਈ ਪੋਲਿਊਸ਼ਨ ਨਹੀਂ, ਕੋਈ ਕਾਰ ਨਹੀਂ, ਕੁਛ ਨਹੀਂ ਹੈਗਾ। ਤੇ ਲੋਕੇਸ਼ਨ ਆ ਜਿਹੜੀ ਇਹਦੀ ਦਰਖਤ ਦੀ ਬਹੁਤ ਸੋਹਣੀ ਆ, ਤਾਂ ਕਰਕੇ ਅਸੀਂ ਸਾਨੂੰ ਜਦੋਂ ਵੀ ਪੱਤੇ ਚਾਹੀਦੇ ਹੁੰਦੇ ਅਸੀਂ ਉਰੋਂ ਹੀ ਲੈ ਕੇ ਜਾਂਦੇ ਹੁੰਦੇ ਹਾਂ। ਇਹ ਹੈਗਾ ਭਮੋਲਿਆਂ ਦਾ ਬੂਟਾ, ਇਹ ਆਪਣੇ ਖੇਤਾਂ 'ਚ ਹੁੰਦਾ, ਪਿੰਡਾਂ 'ਚ ਆਮ ਹੀ ਮਿਲਦਾ ਭਮੋਲੇ। ਇੱਕ ਤਰ੍ਹਾਂ ਦੇ ਇਹ ਬੇਰੀ ਹੈਗੀ ਜਿਵੇਂ, ਤੇ ਸਿਹਤ ਲਈ ਬਹੁਤ ਗੁਣਕਾਰੀ ਹੈ ਇਹ, ਬਹੁਤ ਖਾਂਦੇ ਹੁੰਦੇ ਛੋਟੇ ਹੁੰਦੇ। ਤੇ ਹੁਣ ਆਪਣੇ ਕੋਲੇ ਸਾਗ ਦਾ ਸਾਰਾ ਸਮਾਨ ਆ ਗਿਆ। ਸਾਗ ਦਾ ਸਾਰਾ ਸਮਾਨ, ਚਟਨੀ ਦਾ ਸਾਰਾ ਸਮਾਨ ਆ ਗਿਆ। ਆਪਣੇ ਕੋਲੇ ਚਟਨੀ ਵਾਸਤੇ ਕੀ ਆ? ਹਰੇ ਗੰਡੇ ਆ, ਲਸਣ ਆ, ਤੇ ਨਮਕ ਪਊ ਇਹਦੇ ਵਿੱਚ, ਤੇ ਹਾਂ ਨੂਣ, ਧਨੀਆ ਪੈ ਜੂ, ਧਨੀਆ ਚਾਹੀਦਾ ਆਪਾਂ ਨੂੰ। ਧਨੀਆ ਮਿਲੂਗਾ ਖੇਤੋਂ? ਹਾਂ, ਆਪਾਂ ਨੂੰ ਧਨੀਆ ਚਾਹੀਦਾ ਤੇ ਹਰੀ ਮਿਰਚ ਚਾਹੀਦੀ। ਆਪਾਂ ਬਣਾਵਾਂਗੇ ਹਾਂ ਚੁੱਲ੍ਹੇ ਤੇ ਜਾ ਕੇ ਬਣਾਵਾਂਗੇ ਆਪਾਂ ਚਟਨੀ, ਸਾਗ ਤੇ ਚਟਨੀ। ਕੁੰਡੇ 'ਚ ਚਟਨੀ ਰਗੜਾਂਗੇ ਨਿੰਮ ਦੇ ਘੋਟੇ ਨਾਲ, ਤੇ ਚੁੱਲ੍ਹੇ ਤੇ ਬਣਾਵਾਂਗੇ ਸਾਗ, ਜਿਵੇਂ ਪਹਿਲਾਂ ਬਣਾਉਂਦੇ ਹੁੰਦੇ ਸੀਗੇ 25-30 ਸਾਲ ਪਹਿਲਾਂ ਜਿਵੇਂ ਬਣਾਉਂਦੇ ਸੀ ਉਵੇਂ, ਸ਼ੁਰੂ ਤੋਂ ਜਿਵੇਂ ਬਣਦਾ ਆ ਰਿਹਾ ਪੰਜਾਬ 'ਚ ਸਾਗ।
ਹੁਣ ਆਪਾਂ ਕੁੱਟਾਂਗੇ ਚਟਨੀ। ਜਿਹੜਾ ਸਮਾਨ ਲਿਆਤਾ ਸੀ ਖੇਤ ਚੋਂ, ਸਾਰਾ ਕੁਝ ਆਰਗੈਨਿਕ ਆਪਦਾ ਤੋੜਿਆ ਹੋਇਆ ਸੀ। ਤੇ ਹੁਣ ਆਪਾਂ ਆਹ ਘੋਟਾ, ਨਿੰਮ ਦਾ ਘੋਟਾ ਬਣਾਇਆ ਹੋਇਆ ਤੇ ਆਹ ਕੁੰਡਾ, ਇਹ ਚ ਰਗੜਾਂਗੇ। ਘਰ ਦੀਆਂ ਸਾਰੇ ਖੇਤ ਚੋਂ ਲਿਆਤੀਆਂ ਚੀਜ਼ਾਂ ਦੀ ਚਟਨੀ ਕਰਦੇ। ਹਾਂ ਪਹਿਲਾਂ ਪਾਵਾਂਗੇ ਹਰੀਆਂ ਮਿਰਚਾਂ, ਥੋੜਾ ਜਿਹਾ ਪਾਵਾਂਗੇ ਇਹ ਚ ਨਮਕ। ਪਹਿਲਾਂ ਇਹਨਾਂ ਨੂੰ ਕੁੱਟਾਂਗੇ। ਇਹ ਘੋਟੇ ਨਾਲ ਉਦੋਂ ਤੱਕ ਕੁੱਟਾਂਗੇ ਜਦੋਂ ਤੱਕ ਮਿਰਚਾਂ ਦੇ ਜਿਹੜੇ ਬੀ ਨੇ ਇਹ ਮਿਕਸ ਨਹੀਂ ਹੋ ਜਾਂਦੇ, ਵਿੱਚ ਨਹੀਂ ਰਲ ਜਾਂਦੇ। ਬਸ ਜਮਾਂ ਹੀ ਪਤਾ ਹੀ ਨਾ ਲੱਗੇ ਵੀ ਬੀ ਹੈਗੇ ਸੀ ਜੀ। ਹੁਣ ਪਾਵਾਂਗੇ ਆਪਾਂ ਗੰਢੇ। ਮੈਨੂੰ ਦੇ ਦਿਓ, ਮੈਂ ਕੁੱਟ ਲੈਂਦਾ। ਲੈ ਬਈ ਆ ਲੈ ਪੀੜੀ ਦੇ ਗੱਲ ਨਹੀਂ ਕੋਈ। ਹੁਣ ਪਾਵਾਂਗੇ ਅਦਰਕ ਵਿੱਚ, ਇਹ ਵੀ ਨਾਲ ਹੀ ਕੁੱਟਿਆ ਜਾਊਗਾ। ਧਨੀਆ ਆਪਾਂ ਚੀਰ ਕੇ ਰੱਖ ਲੈਣੇ, ਛੇਤੀ ਕੁੱਟਿਆ ਜਾਊਗਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ। ਇਹ ਬਣ ਜੂਗੀ ਹੁਣ ਇੱਕ ਚਟਣੀ, ਇਹਨੂੰ ਬੋਲਦੇ ਆ ਚਟਣੀ। ਇਹ ਚਟਣੀ ਦਾ ਰੂਪ ਧਾਰਨ ਕਰ ਲੂਗੀ ਹੁਣ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਜਦੋਂ, ਫੇਰ ਲਾਵਾਂਗੇ ਇਹਨੂੰ ਤੜਕਾ। ਬਸ ਕੇ ਹੋਰ ਇਹ ਵਿੱਚ ਪਾਈਆਂ ਲਾਲ ਮਿਰਚਾਂ ਥੋੜੀਆਂ ਜਿਹੀਆਂ, ਤਿੱਖੀ ਹੋ ਜੂਗੀ ਚਟਣੀ। ਜੇ ਹਰੀਆਂ ਮਿਰਚਾਂ ਕੌੜੀਆਂ ਜ਼ਿਆਦੇ ਫਿਰ ਤਾਂ ਲਾਲ ਦੀ ਲੋੜ ਹੀ ਨਹੀਂ। ਹਾਂ ਫਿਰ ਲਾਲ ਦੀ ਲੋੜ ਨਹੀਂ, ਜੋ ਘੱਟ ਕੌੜੀਆਂ ਹੁਣ ਫੇਰ ਹੁੰਦੀ। ਮਾੜੇ ਜਿਹੇ ਪਾ ਸਕਦੇ ਹਾਂ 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 ਹਾਂ। ਇਹ ਜੇ ਪਾਥੀਆਂ ਨਾਲ ਲਾ ਕੇ ਅੱਗ ਚੁੱਲ੍ਹੇ 'ਚ ਵਧੀਆ ਮੱਚਦੀ ਹੈ। ਇਹ ਫੂਕਣੀ ਜੇ ਕਈ ਵਾਰੀ ਅੱਗ ਬੁਝ ਜਾਂਦੀ ਹੈਗੀ ਤਾਂ ਫਿਰ ਐ ਫੂਕ ਮਾਰਦੇ, ਇਹਦੇ ਨਾਲ ਚੱਲ ਪੈਂਦੀ ਹੈ। ਇਹਨੂੰ ਫੂਕਣੀ ਕਹਿੰਦੇ ਆ। ਨਾ ਪਾਥੀਆਂ ਕਾਦੀਆਂ ਬਣਾਈਆਂ ਇਹ ਪਾਥੀਆਂ ਗੋਹੇ ਦੀਆਂ, ਮੱਝਾਂ ਦੇ ਗੋਹੇ ਦੀਆਂ ਬਣਾਈਆਂ ਹੋਈਆਂ ਨੇ। ਉਹ ਤੁਹਾਨੂੰ ਗੋਹਾ ਵੀ ਦਿਖਾਵਾਂਗੇ ਤੇ ਕਿਵੇਂ ਪੱਥਦੇ ਆ ਇਹਨਾਂ ਨੂੰ, ਇਹ ਵੀ ਦਿਖਾਵਾਂਗੇ। ਠੀਕ ਹੈ, ਜਦੋਂ ਸੁੱਕ ਜਾਂਦੀਆਂ ਨੇ ਫਿਰ ਇਹ ਬਾਲਣ ਦੇ ਤੌਰ ਤੇ ਕੰਮ ਆਉਂਦੀਆਂ ਨੇ। ਹੁਣ ਲਾਉਣੇ ਆਪਾਂ ਸਾਗ ਇਹਨੂੰ ਚਟਨੀ ਨੂੰ ਤੜਕਾ। ਇਹਨੂੰ ਪਹਿਲਾਂ ਸੁਕਾ ਕੇ ਕੜਾਈ ਨੂੰ ਵਿੱਚ ਘਿਓ ਪਾਵਾਂਗੇ, ਕਿਉਂਕਿ ਜੇ ਪਾਣੀ ਦੇ ਵਿੱਚ ਘਿਓ ਪਾ ਜੇ ਨਾ ਫਿਰ ਛਣ ਕਰਨ ਲੱਗ ਜਾਂਦਾ, ਫਿਰ ਉਹ ਤੜਕੇ ਦਾ ਸਵਾਦ ਨਹੀਂ ਆਉਂਦਾ। ਜਦੋਂ ਘਿਓ ਗਰਮ ਹੋ ਜਾਊਗਾ ਪੂਰੇ ਵਧੀਆ ਚੰਗੀ ਤਰ੍ਹਾਂ, ਫੇਰ ਪਾਵਾਂਗੇ ਇਹਦੇ ਵਿੱਚ ਚਟਣੀ। ਫਿਰ ਉਹਨੂੰ ਕਹਿੰਦੇ ਨੇ ਤੜਕਾ। ਚਟਣੀ ਨੂੰ ਲੱਗ ਜਾਊਗਾ ਤੜਕਾ, ਸਬਜ਼ੀ ਦੇ ਬਰਾਬਰ ਹੀ ਹੋ ਜਾਂਦੀ ਆ ਉਹ। ਫਿਰ ਸਬਜ਼ੀ ਨਾਲੋਂ ਵੀ ਟੇਸਟੀ ਬਣਦੀ ਹੈ ਇਹ। ਚਲੋ ਜੀ, ਹੁਣ ਆਪਣਾ ਲੱਗ ਗਿਆ ਤੜਕਾ। ਹਾਂ ਬਸ ਹੁਣ ਬਣਾਉਣੇ ਆ ਰੋਟੀਆਂ ਚਟਣੀ ਦੇ ਨਾਲ ਤੇ ਲੱਸੀ ਦੇ ਨਾਲ ਖਾਵਾਂਗੇ ਰੋਟੀਆਂ ਆਪਾਂ। ਹੁਣ ਆਪਾਂ ਬਣਾਉਣੇ ਆ ਰੋਟੀ ਪਹਿਲੇ ਸਿਸਟਮ ਨਾਲ, ਐਵੇਂ ਰੋਟੀਆਂ ਬਣਾਉਂਦੇ ਆ। ਆ ਕੀ ਹੈਗਾ? ਹਾਂ ਇਹ ਤਪਲਾ, ਇਹਨੂੰ ਬੋਲਦੇ ਨੇ ਤਪਲਾ। ਇਹ ਮਿੱਟੀ ਦੇ ਭਾਂਡੇ ਦੇ ਉੱਤੇ ਪੌਣਾ ਰੱਖ ਕੇ ਇਹਨੂੰ ਬਣਾਇਆ ਜਾਂਦਾ। ਥੋੜਾ ਜਿਹਾ ਛੋਟਾ। ਹਾਂ ਛੋਟਾ ਜਿਹਾ। ਇਹਦੇ ਤੇ ਵਧਾ ਕੇ ਫਿਰ ਹੱਥਾਂ ਨਾਲ ਵਧਾ ਕੇ ਰੋਟੀ ਇਹਦੇ ਬਣਦੀ ਹੈ। ਜਿਹੜਾ ਆਟਾ ਪਲੇਥਣ ਲੱਗਿਆ ਹੁੰਦਾ ਇਹ ਸਾਰਾ ਸਾਫ਼ ਹੋ ਜਾਂਦਾ ਇਹਦੇ ਨਾਲ, ਇਹ ਤਾਂ ਕਰਕੇ ਵਧੀਆ ਹੁੰਦੀ ਹੈ। ਇਹ ਮਤਲਬ ਸਾਰਾ ਸਮਾਨ ਲੋਕਲ ਆਪਣਾ ਆਟਾ ਖੇਤ ਚੋਂ ਕਣਕ ਹਾਂ ਆਟਾ ਖੇਤ ਚੋਂ ਕਣਕ ਦਾ। ਤੇ ਆਪਣੀਆਂ ਪਾਥੀਆਂ ਘਰ ਦੀਆਂ। ਪਾਥੀਆਂ ਘਰ ਦੀਆਂ ਨੇ, ਮੱਝਾਂ ਦੇ ਗੰਦੇ, ਬਾਹਰੋਂ ਕੁਛ ਨਹੀਂ ਲਿਆਂਦਾ, ਸਾਰਾ ਆਰਗੈਨਿਕ ਸਮਾਨ ਹੈਗਾ।
ਅੱਛਾ ਉਹਨੂੰ ਕਹਿੰਦਾ ਅਸੀਂ ਬਣਾ ਲਈ ਇੰਨੀ ਸੋਹਣੀ ਰੋਟੀ ਬਣਦੀ ਜਿਵੇਂ ਚੋਪੜੀ ਹੁੰਦੀ ਹੈ ਘਿਓ ਨਾਲ ਭਾਵੇਂ ਪੂਰੀ ਵਧੀਆ ਬਣਦੀ ਹੈ। ਪਹਿਲਾਂ ਅੱਗ ਤੇਜ਼ ਸੀ, ਹੁਣ ਮੈਂ ਘੱਟ ਕਰਤੀ ਅੰਦਰ। ਹੁਣ ਵਾਲੀ ਉਹਦੀ ਕੁੜੀਆਂ ਵਧੀਆ ਹੋਣਗੀਆਂ। ਹੁਣ ਉਹਨਾਂ ਨੂੰ ਮੈਂ ਥੋੜਾ ਕਹਿ ਦੂੰਗੀ ਵੀ ਤੂੰ ਚੱਜ ਨਾਲ ਰੋਟੀ ਨਹੀਂ ਪਕਾਉਂਦੀ। ਪਿੰਡ ਦੇ ਬਈ ਸਾਡੇ ਪਿੰਡ ਦੇ ਹਾਂ ਨਾ ਸਾਨੂੰ ਤਾਂ ਕਿਤੇ ਦਾ ਵਾਏ ਦੁੱਖ ਸੁੱਖ ਚ ਲੜਦੇ ਇਸ ਘਰ ਗੱਜਾ ਲੜਦੇ ਸੀ ਆਪਾਂ ਏਡੇ ਏਡੇ ਹੋਏ ਆ। ਜਿਹੜਾ ਦੁੱਖ ਸੁੱਖ ਸੀ ਉਹ ਤਾਂ ਮੰਨਦੇ ਆ ਪਰਮਾਤਮਾ ਜੀ ਨੂੰ ਸਾਥ ਦੇ ਜਾ हम भी साथ ही रहांगे आपको हमारे छोटा साथी ये बन जूगा ਜਦੋਂ ਇਹ ਬਣ ਗਿਆ ਇੱਥੇ ਅਸੀਂ ਆ ਦੇਖੋ ਜੀ, ਰੋਟੀਆਂ, ਦਹੀਂ, ਘਰ ਦੇ ਦੁੱਧ ਦੀ ਮੱਖਣੀ ਤੇ ਜਿਹੜੀ ਚਟਨੀ ਬਣਾਈ ਹੈ ਆਪਾਂ, ਆ ਚਟਨੀ ਦੱਸੋ ਕਿਵੇਂ ਲੱਗਦੀ ਹੈ? ਖਾ ਕੇ ਦੱਸੋ ਤੁਹਾਨੂੰ ਕਿਵੇਂ ਆ। ਵਧੀਆ ਚਟਨੀ ਕਿਵੇਂ ਆ? ਬਹੁਤ ਟੇਸਟੀ ਬਣੀ। ਇਹਦਾ ਸਵਾਦ ਅਲੱਗ ਹੀ ਹੁੰਦਾ ਹੈ। ਰੋਟੀ ਠੀਕ ਆ? ਬਹੁਤ ਵਧੀਆ। ਗੈਸ ਵਾਲੀ ਰੋਟੀ ਨਾਲੋਂ ਤਾਂ ਇਹ ਬਹੁਤ ਸਵਾਦ ਹੁੰਦੀ ਹੈ, ਚੁੱਲ੍ਹੇ ਦੀ ਰੋਟੀ। ਥੱਲੇ ਤਾਂ ਤਾਂ ਇੱਧਰ ਦੀ ਆਪੀ ਚੱਕ ਖੁੜ ਜਾਏ ਤੇ ਮਿਰਚਾਂ ਕਿਵੇਂ? ਜ਼ਿਆਦਾ ਤਾਂ ਨਹੀਂ ਮਿਰਚਾਂ? ਨਹੀਂ, ਬਹੁਤ ਸਹੀ ਹੈ। ਹੁਣ ਮੱਲੇ ਕੀ ਤਾਂ ਹੀ ਚੱਲ ਖੁੱਲਿਆ ਖੰਡ ਪਾ ਲੱਸੀ ਬਹੁਤ ਸਵਾਦ ਆ, ਸਭ ਕੁਝ ਬਹੁਤ ਵਧੀਆ ਜੀ। ਘਰ ਦੀ ਰੋਟੀ ਦੀ ਰੀਸ ਨਹੀਂ ਹੈ। ਮਤਲਬ ਸ਼ਹਿਰ 'ਚ ਤੁਸੀਂ ਸਬਜ਼ੀਆਂ ਸੁਬਜ਼ੀਆਂ ਲਿਆਈਏ ਜਿਹੜੀਆਂ, ਨਾਲੇ ਤਾਂ ਬਈਆਂ ਹੁੰਦੀਆਂ ਉਹ, ਨਾਲੇ ਪਤਾ ਨਹੀਂ ਉਹਨਾਂ ਤੇ ਕੀ ਪਾਇਆ ਹੋਵੇ ਕੀ ਨਾ। ਇਹ ਆਪਣਾ ਸਾਰਾ ਕੁਝ ਘਰੋਂ ਆਇਆ। ਤੇ ਤਾਂ ਬਈ ਆਪਣੀ ਉਹ ਚੀਜ਼ ਤਾਂ ਪਾਣੀ ਦੇ ਅੰਦਰ ਜਿਵੇਂ ਨੂੰ ਉੱਥੇ ਪੜਾਈ ਇਹ ਹੈ ਨਾ 18 ਬਸ ਇਹ ਕੁਝ ਨਹੀਂ ਚਾਹੀਦਾ। ਹੋ ਜਾਂਦੇ 14 ਸਾਲ ਦਾ ਬਸ ਉਹਨੂੰ ਖੁਦ ਨੂੰ ਕੰਮ ਤੇ ਲਾਓ। ਹਰਕਤਾਂ ਜੀ ਵਾਲਾ ਪੈ ਗਿਆ। ਕਿਵੇਂ ਉਦੋਂ ਸੀ ਤਾਣੀਆਂ ਬੁਣਨੀਆਂ ਸੀ, ਖੇਤ ਰੋਟੀਆਂ ਢੋਣੀਆਂ ਸੀ, ਖੇਤ ਵੱਢਣ ਦੀ ਸੰਨੀ ਲਿਆਣੀ ਸੀ ਟੋਕਰਾ ਭਰ ਕੇ। ਅੱਛਾ ਹੈਂ? ਅੱਛਾ ਤੇ ਹੁਣ ਵਾਲੀਆਂ ਕਹਿੰਦੇ ਸਾਡੇ ਮੰਜੇ ਤੇ ਰੋਟੀ ਆਵੇ। ਹਾਂ ਹੈ ਹਾਂ ਆਹ ਫਰਕ ਹੈ। ਪਾਣੀ ਦੇ 50 ਤੌੜੇ ਲਿਆਂਦੇ ਨੇ ਜੀ ਮੈਂ। ਮੱਟੀ ਨਾਲ ਪਾਣੀ ਭਰਦੀ ਸੀ ਮੈਂ, ਮੱਟੀ ਨਾਲ ਡੂਢ ਤੌੜਾ ਪੈਂਦਾ ਸੀ। ਅੱਛਾ ਉਹ 2 ਗੇੜਾਂ 'ਚ 3 ਤੌੜੇ ਭਰ ਜਾਂਦੇ। ਹੂੰ ਇੱਕ ਮੇਰੇ ਕੋਲ ਮੱਟੀ ਸੀ, ਇੱਕ ਬਾਣੀਆਂ ਦੀ ਕੁੜੀ ਕੋਲ, ਦੂਜੀਆਂ ਸਾਰੀਆਂ ਤੌੜਿਆਂ ਨਾਲ ਭਰਦੀਆਂ ਸੀ। ਹਾਂ ਹੈ ਉਦੋਂ ਆ ਜਾਣਾ ਸੀ, ਗੋਹਾ ਸੁੱਟਣਾ ਸੀ ਬਾਹਰ ਵਾਦੀਆਂ ਤੋਂ, ਪਿੰਡ 'ਚ ਰੂੜੀ ਨਹੀਂ ਲਾਉਣੀ ਸੀ। ਨਲਕੇ ਨੁਲਕੇ ਹੁੰਦੇ ਹੀ ਨਹੀਂ ਸੀਗੇ। ਨਾ ਨਾ ਬਾਹਰੋਂ ਕੱਸੀਆਂ ਤੋਂ ਪਾਣੀ ਲਿਆਉਣਾ, ਸੂਇਆਂ ਤੋਂ ਪਾਣੀ ਲਿਆਉਣਾ, ਸੂਇਆਂ ਕੱਸੀਆਂ ਤੇ ਲੀੜੇ ਧੋਣੇ ਸੀ। ਅੱਛਾ ਹਾਂ ਹਾਂ ਤੇ ਹੁਣ ਤਾਂ ਚੁੱਲ੍ਹੇ ਤੇ ਪਾਣੀ ਨਹੀਂ ਆਉਂਦਾ। ਚੁੱਲ੍ਹੇ ਤੇ ਤਿਹਾਈ ਮਾਜੀ ਆਪਾਂ ਜੇ ਹੁਣ ਵਾਲਾ ਜ਼ਮਾਨਾ ਉਦੋਂ ਵਾਲਾ ਜ਼ਮਾਨਾ ਹੁਣ ਹੋਵੇ। ਤੇ ਨਾਲੇ ਪਹਿਲਾਂ ਬਿਜਲੀ ਨਹੀਂ ਹੁੰਦੀ ਸੀ ਨਾ, ਨਾ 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 ਮਤਲਬ ਲਾਈਟ ਲਾਟਣ ਹੁੰਦੀ ਫ੍ਰਿਜ ਵੀ ਨਹੀਂ ਹੁੰਦਾ ਸੀ, ਨਹੀਂ, ਕੁਛ ਨਹੀਂ ਨਾ ਹੀ ਸੀਗਾ। ਮਸ਼ੀਨ ਸੀਗੀ। ਨਾ ਕੁਛ ਨਹੀਂ ਸੀ। ਫਿਰ ਕਿਵੇਂ ਫ੍ਰਿਜ ਤੋਂ ਬਿਨਾ ਕਿਵੇਂ ਚੱਲਦਾ ਸੀ ਫਿਰ? ਉਦੋਂ ਪੁੱਤ ਕੋਰੇ ਤੌੜੇ ਹੁੰਦੇ, ਘਮਿਆਰਾਂ ਤੋਂ ਲੈਂਦੀਆਂ। ਉਹਦੇ ਉੱਤੇ ਖੱਦਰ ਦੀ ਬੋਰੀ ਜਿਹੀ ਟਿਕਦੀ, ਪਾਣੀ ਛਿੜਕੀ ਜਾਂਦੀਆਂ, ਉਹ 'ਚ ਠੰਡਾ ਰਹਿੰਦਾ। ਜਿਹੋ ਜਿਹਾ ਠੰਡਾ ਹੁੰਦਾ ਉਹ ਜਿਹੀ ਪੀ ਲੈਂਦੇ। ਹਾਂ ਹੁਣ ਫਰਿੱਜ ਵਾਲਾ ਪਾਣੀ ਤਾਂ ਮੈਥੋਂ ਹਜੇ ਵੀ ਨਹੀਂ ਪੀਤਾ ਜਾਂਦਾ। ਤੇ ਜਦੋਂ ਗਰਮੀ 'ਚ ਹੁਣ ਤਾਂ ਏਸੀ ਹੈ, ਜਦੋਂ ਗਰਮੀ 'ਚ ਗਰਮੀ ਹੁੰਦੀ ਬਾਹਲੀ ਜ਼ਿਆਦਾ, ਫਿਰ ਕਿਵੇਂ ਕਰਦੇ? ਉਦੋਂ ਪੁੱਤ ਪੱਖੀਆਂ ਬੁਣਦੀਆਂ, ਪੱਖੀਆਂ ਬੁਣ ਕੇ ਬਸ ਉਹਦੇ ਨਾਲ ਐਂ ਘਕਾਈ ਜਾਂਦੀਆਂ, ਫਿਰ ਉਹਦੇ ਨਾਲ ਹਵਾ ਆਈ ਜਾਂਦੀ। ਉਹਦੇ ਨਾਲ ਹਵਾ ਆਈ ਹਾਂ ਜਾਂਦੀ। ਕਿਹੜਾ ਸਾਡਾ ਪੱਖੀਆਂ ਘਕਾਉਣ ਦਾ ਟਾਈਮ ਸੀਗਾ, ਖੇਤਾਂ 'ਚ ਹੁੰਦੀਆਂ ਸੀਗਾ। ਹਾਂ ਖੇਤਾਂ 'ਚ ਹੁੰਦੀਆਂ ਪੁੱਤ। ਤੇ ਹੋਰ ਜਦੋਂ ਤੁਸੀਂ ਮਤਲਬ ਛੋਟੇ ਹੁੰਦੇ ਸੀਗੇ ਉਦੋਂ ਕੀ ਖੇਡਾਂ ਕੀ ਹੁੰਦੀਆਂ ਤੁਹਾਡੇ, ਕੀ ਖੇਡਦੇ ਹੁੰਦੇ? ਖੇਡਾਂ ਹੁੰਦੀਆਂ ਉਹ ਠੀਕਰੇ ਹੁੰਦੇ ਜਿਹੜੇ ਗਰਿੰਡਰ ਹੁੰਦੇ ਤੌੜਿਆਂ ਦੇ, ਉਹਦੇ ਮੈਂ ਸਾਹਮਣਾ ਲੈਂਦੇ। ਹਾਂਜੀ। ਉਹ ਰੇਤੇ ਦੀਆਂ ਖੋਲੀਆਂ ਬਣਾ ਲੈਂਦੇ। ਆ ਕਿਆ ਮੈਸ ਮੇਰੀ ਆਇਆ, ਮੈਸ ਮੇਰੇ। ਜੇ ਦੂਜੇ ਜਵਾਕ ਨੇ ਅਸਲ ਤਾਂ ਛੋਟੇ ਨੂੰ ਵੱਡਾ ਕੁੱਟ ਦਿੰਦਾ। ਆਹ ਖੇਡਾਂ ਸੀਗੀਆਂ। ਕੁੜੀਆਂ ਦੇ ਗੁੱਡੀਆਂ ਪਟੋਲੇ ਹੁੰਦੇ, ਮੁੰਡਿਆਂ ਦੇ ਪੀਚੋ ਖੇਡਦੀਆਂ। ਹਾਂ ਇੱਕ ਲੱਤ ਤੇ ਖੜ ਕੇ। ਹਾਂ ਇੱਕ ਲੱਤ ਤੇ ਤੇ ਖੜ ਕੇ। ਇੱਕ ਗੁੱਲੀ ਡੰਡਾ ਹੁੰਦਾ ਸੀ। ਉਹ ਮੁੰਡਿਆਂ ਉਹ ਦਾ। ਤਾਂ ਮੁੰਡੇ ਕੁੜੀਆਂ ਨਹੀਂ ਖੇਡਦੀਆਂ ਨਾ, ਸੀ, ਉਹ ਕੁੜੀਆਂ ਨੀ ਪੀਚੋ ਖੇਡਦੀਆਂ ਕੁੜੀਆਂ। ਗੋਲੀਆਂ ਹਾਂ ਜਾਂ ਗੁੱਡੀਆਂ ਬਣਾ ਲੈਂਦੀਆਂ, ਪਟੋਲੇ ਲਿਆਉਂਦੀਆਂ ਦਾਦੀਆਂ ਤੋਂ। ਹਾਂ ਗੁੱਡੀਆਂ ਪਟੋਲੇ ਹੁੰਦੇ ਆ। ਹਾਂ ਉਹ ਹੁੰਦੇ ਪੁੱਤ ਸਾਡੇ ਜਵਾਨ। ਬਹੁਤ ਫਰਕ ਪੈ ਗਿਆ ਨਾ ਉਸ ਬਹੁਤ ਜ਼ਮਾਨੇ ਫਰਕ ਪੈ ਗਿਆ, ਦਾ। ਹਾਂ। ਹੁਣ ਤਾਂ ਬਸ ਜਵਾਕ ਮੋਬਾਈਲ ਹਾਂ। ਚੱਕੀ ਫਿਰਦੇ ਆ, ਨਾ ਹੀ ਹੁਣ ਕੋਈ ਕੰਮ ਕਰਦਾ, 2 ਸਾਰੇ ਸਾਲ ਮਸ਼ੀਨਾਂ ਦੇ ਤੇ। ਸਕੂਲਾਂ 'ਚ ਵੜਦੇ ਨੇ, ਉਹਨੂੰ ਗੁੱਡੀਆਂ ਪਟੋਲੇ ਵੀ ਨਹੀਂ ਯਾਦ। ਨਾ ਕੋਈ ਹਾਂ, ਯਾਦ ਵੀ ਨਹੀਂ। ਕਿਵੇਂ ਬਣਾਉਣੇ ਨੇ। ਹਾਂ ਜਮਾਨਾ ਪਤਾ ਹੀ ਨਹੀਂ ਕੁੜੀ ਹਾਂ ਹੁਣ ਕੋਈ ਪਤਾ ਨਹੀਂ ਹੈਗਾ। ਤੇ ਹੁਣ ਤਾਂ ਬਾਹਲਾ ਬਦਲ ਗਿਆ ਪੁੱਤ। ਹੁਣ ਜੇ ਚੁੱਲ੍ਹੇ ਤੇ ਪਾਣੀ ਹੈ ਤਾਂ ਪੀ ਲਓ, ਨਹੀਂ ਤੇ ਹਾਏ ਮਰੋ। ਹਾਂ ਜੇ ਲਾਈਟ ਭੱਜ ਗਈ ਤਾਂ ਵੀ ਚਾਹੇ ਮਰੋ, ਕਿਸੇ ਦੇ ਤੌੜਾ ਚੱਕ ਕੇ ਨਹੀਂ ਜਾਣਾ। ਥੋੜਾ ਨਾ ਕਿਸੇ ਦੇ ਨਹੀਂ ਜਾਣਾ।
ਹੁਣ ਨਲਕੇ ਵੀ ਹੈ ਹੀ ਨਹੀਂ ਨਲਕੇ ਹੈ ਨਹੀਂ, ਪਾਣੀ ਡੂੰਘਾ ਹੋ ਗਿਆ ਹੁਣ ਤਾਂ ਜੀ। ਡੂੰਘਾ ਹੋ ਗਿਆ ਨਲਕੇ ਖੂਹ ਵੀ ਨਹੀਂ ਹੈਗੇ, ਪਹਿਲਾਂ ਤਾਂ ਨਾ ਨਾ ਖੂਹ ਹੁੰਦੇ ਖੂਹ ਸੀ, ਸੀ, ਉਹ ਤੋਂ ਬਲਦ ਖੂਹ ਹੁੰਦੇ। ਹਾਂ ਪਿੰਡਾਂ ਵਾਲੇ ਜੇ ਝੋਲ ਉੱਤਰ ਜਾਂਦਾ ਨਾ ਫਿਰ ਅਸੀਂ ਕੱਸੀਆਂ ਤੋਂ ਪਾਣੀ ਲਿਆਉਂਦੇ ਆ, ਲਿਕਰੀਆਂ ਵਧਾਣੀ ਨਾਲ ਦੁੱਧ। ਹਾਂ ਵਧਾਣੀ ਨਾਲ ਦੁੱਧ ਲਿਕਰੀਆਂ ਹੱਥਾਂ ਤੇ। ਹਾਂ ਤੇ ਹੁਣ ਉਹ ਬਿਜਲੀ ਵਾਲੀ ਬਿੰਦ ਚ ਸੁੱਚੇ ਦੱਬ ਕੇ ਘਿਓ ਲਿਆ ਦਿੰਦੀ ਹੈ। ਤੇ ਤੁਸੀਂ ਉਹਦੇ ਡਾਕਟਰ ਹੁੰਦੇ ਸੀ ਪਹਿਲਾਂ? ਡਾਕਟਰ ਨਹੀਂ ਬਾਈ ਫਿਰ ਕਿਵੇਂ, ਫਿਰ ਸਿਰ ਦਵਾਈਆਂ ਕਿੱਥੋਂ ਦਵਾਈਆਂ ਲੈਂਦੇ ਦੇਸੀ ਵੈਦ ਹੁੰਦੇ ਸੀ? ਕਿੰਨੇ ਹੁੰਦੇ ਪਿੰਡ 'ਚ ਜੀ? ਪਿੰਡ 'ਚ ਵੀ ਹੁੰਦਾ ਨਾ ਕਿਸੇ ਕਿਸੇ ਪਿੰਡ 'ਚ। ਤੇ ਸੌਦਾ ਪੱਤਾ ਕਿਵੇਂ ਲਿਆਉਂਦੇ, ਲੈਣ ਜਾਂਦੇ ਹੁੰਦੇ ਉਦੋਂ? ਹਾਂ ਮੰਡੀ 'ਚ ਉਹ ਕਿੰਨੇ ਚਿਰ ਬਾਅਦ? ਉਹ ਬੰਦੇ ਹੀ ਲਿਆਉਂਦੇ ਭਾਵੇਂ- ਮਹੀਨੇ 'ਚ ਇੱਕ ਵਾਰੀ? ਹਾਂ ਮਹੀਨੇ 'ਚ ਇੱਕ ਵਾਰੀ। ਹਾਂ, ਮਤਲਬ ਬਾਕੀ ਸਾਰਾ ਕੁਝ ਘਰ ਦਾ ਖਾਣਾ ਪੀਣਾ, ਦਾਲ ਸਬਜ਼ੀ ਹਾਂ ਸਾਰਾ ਕੁਝ। ਹਾਂ ਨੂਣ ਜਾਂ ਚਾਹ ਪੱਤੀ? ਚਾਹ ਪੱਤੀ ਹਾਂ ਖੰਡ ਚਾਹ ਖੰਡ ਗੁੜ ਚੱਲਦਾ ਹੁੰਦਾ? ਹਾਂ ਗੁੜ ਚੱਲਦਾ। ਗੁੜ ਤਾਂ ਘਰ ਦਾ ਹੁੰਦਾ ਪੁੱਤ ਕਲਾੜੀਆਂ ਦਾ। ਮਿਰਚਾਂ ਕਰ ਦੀਆਂ ਕੁਝ ਵੀ ਹਾਂ, ਕੋਈ ਚੀਜ਼ ਨਹੀਂ ਨਾ ਕੋਈ ਹਲਦੀ ਵੀ ਘਰੇ ਲੱਗਦੀ ਸੀ। ਮੂੰਗੀ ਮਸਰੀ ਮੇਰੇ ਹੁੰਦੇ ਬੀਜਦੇ ਹੁੰਦੇ ਆ। ਹਾਂ ਬੀਜ ਦੇ ਵਾਧੂ ਮਸਰੀ ਮੂੰਗੀ ਵਾਧੂ। ਤੇ ਉਦੋਂ ਤਾਂ ਸਪਰੇ ਵੀ ਘੱਟ ਹੋਇਆ, ਸਪਰੇਅ ਹੈ ਸਪਰੇ ਨਹੀਂ ਨਹੀਂ ਸੀ, ਹੋਇਆ। ਹੈ ਹੀ ਸਪਰੇ ਨਹੀਂ ਕਦੋਂ ਚੱਲੀ ਹੈ? ਕਿੰਨੇ ਸਾਲ ਹੋ ਗਏ ਸਪਰੇ? ਉਦੋਂ ਤਾਂ ਹੈ ਹੀ ਨਹੀਂ ਸੀ ਸਪਰੇ ਨਾ, ਉਦੋਂ ਰੇਹ ਸੀ, ਰੂੜੀ ਦੀ ਰੇਹ ਪਾਉਂਦੇ। ਰੂੜੀ ਦੀ ਰੇਹ ਪਾਉਂਦੇ ਸੀ। ਹਾਂ, ਰੂੜੀ ਦੀ ਰੇਹ ਪਾਉਂਦੇ। ਹਾਂ। ਮੇਰੀ ਹੋ ਗਈ 60 ਸਾਲ ਦੀ ਉਮਰ, ਉਦੋਂ ਮੈਂ 15 ਕੁ ਸਾਲ ਦਾ ਸੀਗਾ। 15 ਜਦੋਂ 45 ਸਾਲ ਹੋ ਗਏ ਰੇਹ ਚੱਲੀ ਨੂੰ। 40-45 ਸਾਲ ਹੋ ਗਏ। 45 ਸਾਲ ਹੋ ਗਏ। 26 ਆ ਗਿਆ ਹੁਣ। 20 80 ਹਾਂ ਬਸ ਅਸੀਂ ਮੈਨੂੰ ਆਇਆ ਪਤਾ, ਮੈਂ ਮੇਰੇ ਪਾਪੇ ਨੂੰ ਪੁੱਛਣਾ ਵੀ ਪਾਪਾ ਸਪਰੇ ਕਿਹੜੀ ਆ ਜਾਂ ਇਹ ਰੇ ਕਿਹੜੀ ਆ। ਗੁੱਲੀ ਡੰਡੇ ਵਾਲੀ ਸਪਰੇ ਮੈਂ ਕਰਦੀ ਸੀ, ਆਪ ਕਰਾਉਣ ਗਈ ਸੀ ਪਾਪੇ ਨਾਲ। ਘੋਲ ਕੇ ਕਰਦੇ ਡੰਡੇ ਨਾਲ, ਲੋਹੇ ਦੀ ਬਾਲਟੀ ਹੋਣੀ, ਉਹ ਨਾਲ ਘੋਲੀ ਗਈ। ਮੈਂ ਨਾ ਇੱਥੇ ਬੈਠ ਕੇ ਨਾ ਐਂ ਕਰਨ ਲੱਗ ਗਈ ਉਹ ਬਾਲਟੀ ਨੂੰ ਖਾਲ ਤੇ। ਜਦੋਂ ਐਂ ਕਰਨ ਲੱਗੀ ਜੀ ਮੇਰੇ ਪੈਰ ਨਿਕਲ ਗਏ, ਮੈਂ ਐਂ ਡਿੱਗ ਪਈ। ਬਸ ਮੇਰੇ ਮੂੰਹ 'ਚ ਸਪਰੇ ਪੈ ਗਈ। ਮੇਰਾ ਪਾਪਾ ਐਂ ਹੋ ਗਿਆ ਵੀ ਸਪਰੇ ਪੈ ਗਈ, ਕੁੜੀ ਮਾਰਨ ਵਾਲੇ ਸਪਰੇ ਪੈ ਗਈ। ਮੈਂ ਕੁਛ ਨਹੀਂ ਕੀਤਾ, ਮੈਨੂੰ ਕੁਛ, ਮੈਂ ਕਿਹਾ ਪਾਪਾ ਠੀਕ ਆ। ਮੈਨੂੰ ਕਹਿੰਦਾ ਅੱਖਾਂ ਉੱਖਾਂ 'ਚ ਤਾਂ ਨਹੀਂ ਪਈ। ਮੈਂ ਅੱਖਾਂ ਤਾਂ ਮੀਚ ਲੀਆਂ ਸੀ। ਅੰਦਰ ਨਹੀਂ ਗਈ ਹੋਣੀ ਹੈ ਨਾ, ਬਸ ਮੂੰਹ 'ਚ ਮੈਂ ਮੂੰਹ ਤੋਂ ਉੱਥੇ ਪਾਣੀ ਖੜਾ ਸੀ, ਜਿਹੜੇ ਸਪਰੇ ਨਾਲ ਘੋਲਿਆ ਸੀ ਉਸੇ ਨੇ ਮੂੰਹ ਧੋ ਕੇ ਮੇਰੇ ਪਾਪੇ ਨੇ ਸਪਰੇ ਕਰਾ ਕੇ ਮੈਂ ਫੇਰ ਘਰੇ ਆਈ। ਮੈਂ ਉਹ ਤਾਂ ਮੈਨੂੰ ਪਤਾ ਵੀ ਇੰਨੇ 'ਚ ਚੱਲੀ ਐ। ਉਦੋਂ ਮੈਨੂੰ ਇੰਨਾ ਕੁ ਪਤਾ ਵੀ ਉਹ 80-82 ਸੀ। ਉਦੋਂ ਪਹਿਲਾਂ ਫਿਰ ਕੋਈ ਪੈਸਟੀਸਾਈਡ ਨਾ, ਉਦੋਂ ਪਹਿਲਾਂ ਰੇਹ ਤਾਂ ਬਾਲਾ ਬਾਅਦ ਸਪਰੇ ਚੱਲੀ ਹੈ। ਸਪਰੇ ਤਾਂ ਰੇਹ ਜਿਹੜਾ ਰੇਹ ਤਾਂ ਉਦੋਂ ਬਾਅਦ 87 'ਚ ਬਈ ਮੇਰਾ ਜਨਮ ਹੈ। ਤੇ ਇੰਨੇ ਕੁ 'ਚ ਮੈਨੂੰ ਲੱਗੂਗੀ ਮੈਂ 7-8 ਸਾਲ ਦਾ ਸਾਲ ਦੀ, ਜਦੋਂ ਦੀ ਮੈਨੂੰ ਸੋਚ। ਜਦੋਂ ਡਾਈਆ ਰਿਹਾ ਹੈਗਾ, ਮੈਂ ਪਹਿਲਾਂ ਤੋਂ ਗੌਰ ਵੱਧ ਕਰਦੀ। ਬਸ ਆ ਰੂੜੀਆਂ ਦੀ ਖਾਦ ਹੀ ਪਾਉਂਦੇ ਹੁੰਦੇ। 10 ਕਿਲੋ ਕਿੱਲੇ ਦੀ ਬੀਜਦੇ ਰਹੇ ਨੇ ਪਹਿਲੋਂ ਪਹਿਲ, ਜਦੋਂ ਪਹਿਲਾਂ ਆਈ। ਘੱਟ ਬੀਜਦੇ ਆ। ਹੁਣ ਤਾਂ 2-2 ਬੋਰੀਆਂ ਹੁਣ ਤਾਂ 2-2 ਬੋਰੀਆਂ। 95 'ਚ ਸੁੰਡੀ ਆਈ ਹੈ ਜਿਸ ਸਾਲ, ਉਦੋਂ ਲੋਕਾਂ ਨੇ ਜਿਹੜੀ ਕਣਕ 'ਚ ਹੁਣ ਦਵਾਈ ਧਰਦੇ ਨੇ ਕੀੜਾ ਮਾਰ, ਉਦੋਂ ਉਹ ਐਡੀ ਗੰਦੀ ਸਪਰੇ ਉਹ ਵੀ ਕੀਤੀ ਹੋਈ। ਤੇ ਇਹ ਹੁਣ ਫਿਰ ਨਰਮੇ ਕਿਉਂ ਲਾਉਣੋਂ ਹਟ ਗਏ? ਹੁਣ ਵੀ ਮਾੜੇ ਦੇਣ ਲੱਗ ਗਿਆ ਸਰਕਾਰ। ਅੱਛਾ। ਨਹੀਂ, ਟੀਂਡੇ ਦੇ ਵਿੱਚ ਸੁੰਡੀ ਨਹੀਂ ਪੈਂਦੀ ਹੁੰਦੀ। ਟੀਂਡੇ ਦੇ ਵਿੱਚ ਉੱਤੋਂ ਦਾ ਤੈਨੂੰ ਵਧੀਆ ਲੱਗੂਗਾ ਸਾਫ਼ ਟੀਂਡਾ, ਵਿੱਚ ਉਹਦੇ ਸੁੰਡੀ ਹੋਊਗੀ। ਉਹ ਸਾਰੇ ਬੀਬੂ ਤਾਂ ਖਾ ਜਾਂਦਾ ਭਾਈ, ਲੂੰ ਖਾ ਜਾਂਦਾ। ਹਾਂਜੀ। ਅੱਗੇ ਵੀਰੇ ਜਦੋਂ ਆਪਾਂ ਨਰਮੇ ਚੁਗਦੇ ਹੁੰਦੇ, ਵਿੱਚੋਂ ਆਪਾਂ ਜਦੋਂ ਟੀਂਡਾ ਭੂਆ ਤਾਂ ਭੰਨਾਂਗੇ ਤੁਸੀਂ ਗਲਿਆ ਪਿਆ ਤਾਂ ਉਦੋਂ ਛੋਟੇ ਹੋਵੋਗੇ, ਭੂਆ ਵਰਗਿਆਂ ਨੂੰ ਤਾਂ ਪਤਾ ਹੋਊਗਾ। ਉਸ ਵਕਤ ਜਦੋਂ ਨਰਮੇ ਚੁਗਦੇ ਹੁੰਦੇ ਉਦੋਂ ਕੁਛ ਵੀ ਮਿਲ ਜਾਂਦਾ। ਨਰਮੇ ਚੁਗਦਿਆਂ ਨੂੰ ਭੁੱਖ ਵੀ ਲੱਗਦੀ, ਨਾ ਤਾਂ ਕੋਈ ਰੋਟੀ ਸਬਜ਼ੀ ਨਹੀਂ ਸੀ ਕੋਈ ਨਾ ਕਰਦਾ ਸੀ। 4 ਅੰਬ ਦਾ ਹੁੰਦਾ, ਮਿਰਚ ਦਾ ਹੁੰਦਾ, ਉਹਦੇ ਨਾਲ ਰੋਟੀ ਖਾ ਲੈਂਦੇ। ਕੋਈ ਅਮਰੂਦ ਮਿਲ ਜਾ, ਗੰਨਾ ਮਿਲ ਜੇ, ਕੋਈ ਛੱਲੀ ਮਿਲ ਜੇ, ਭੁੰਨ ਕੇ ਉੱਥੇ ਉਸੇ ਅੱਗ ਤੇ ਜਿਹੜੀ ਤੇ ਚਾਹ ਕਰਦੇ ਉਸੇ ਦੀ ਖਾ ਲੈਂਦੇ। ਹੁਣ ਫਰਕ ਪੈ ਰਿਹਾ, ਹੁਣ ਤਾਂ ਜੇ ਲਿਆਵਾਂਗੇ ਛੱਲੀ ਤਾਂ ਗੈਸ ਤੇ ਧਰ ਲੈਂਦੇ, ਉਹਦਾ ਕੋਈ ਫਰਕ ਨਹੀਂ ਨਾ। ਮੂਲੀ ਮਾਲੀ ਸਾਰਾ ਗਾਜਰਾਂ ਖੇਤ 'ਚ ਹੀ ਖਾ ਲੈਂਦੇ ਨਾ। ਨਾਲੇ ਹੁਣ ਤਾਂ ਇਹ ਵੀ ਡਰਦੇ ਨਾ ਵੀ ਐ ਚੱਕ ਕੇ ਚੀਜ਼ ਮੂੰਹ 'ਚ ਨਹੀਂ ਪਾ ਸਕਦੇ, ਵੀ ਸਪਰੇ ਨਾ ਆਪਾਂ ਮੋਲੇ ਦੇਖ ਕੇ ਆਏ ਸੀ। ਹੋਣਗੀਆਂ ਉਹਨੇ ਦੇਖਿਆ ਸੀ। ਹਾਂ, ਉਹ ਭੂਲ ਹੁੰਦੀ, ਉਹ ਪਤਾ ਨਹੀਂ ਕੀ ਚੀਜ਼ ਸੀ ਕੀ ਨਾ, ਪਰ ਉਹਨੂੰ ਤੋੜ ਤੋੜ ਉਸੇ ਨੂੰ ਖਾਈ ਜਾਣਾ। ਖਾਈ ਬਹੁਤ ਸਵਾਦ ਲੱਗਦੇ ਜੀ। ਤੇ ਹੁਣ ਬੱਚਿਆਂ ਨੂੰ ਕਹਿੰਦੇ ਸਾਨੂੰ ਕੁਰਕਰੇ ਚਾਹੀਦੇ ਨਾ, ਸਾਨੂੰ ਨਹੀਂ ਉਸ ਦਾ ਆਹ ਮੂਲੀ ਵੀ ਬਿਨਾ ਚਾਕੂ ਤੇ ਦੰਦਾਂ ਨਾਲ ਹੀ ਛਿੱਲ ਲੈਂਦੇ ਸੀ। ਫਿਰ ਹੁਣ ਤਾਂ ਆਪਾਂ ਖੇਤ 'ਚ ਚੱਕ ਕੇ ਚੀਜ਼ ਖਾ ਹੀ ਨਹੀਂ ਸਕਦੇ। ਆਪਾਂ ਨੂੰ ਇਹਦਾ ਸਪਰੇ ਨਾ ਕੀਤੀ ਹੋਵੇ ਕਿਤੇ। ਘਰੇ ਭਰੀ ਗੰਨਿਆਂ ਦੀ ਪਈ ਲੈਂਦੀ ਹਰੇਕ ਘਰੇ। ਹਰੇਕ ਘਰੇ ਪਏ ਨੇ ਗੰਨੇ ਵਾਧੂ, ਛਟੀਆਂ ਵਾਧੂ ਹੁੰਦੀਆਂ, ਪਹਿਲਾਂ ਨਰਮੇ ਵਾਧੂ ਹੁੰਦੇ ਸੀਗੇ। ਹੁਣ ਤਾਂ ਛਟੀ ਹੈ ਹੀ ਨਹੀਂ, ਸਾਰੇ ਪਿੰਡ ਹੁਣ ਤਾਂ ਛੱਡੀ ਨਰਮੇ ਨਹੀਂ ਬੀਜਦਾ ਕੋਈ। ਹੋਰ ਹਾਂ, ਤੇ ਬੀਜੇ ਬਾਕੀ ਦਾ ਟਾਈਮ ਵੀ ਹੈ ਹੀ ਨਹੀਂ ਸੀਗਾ ਕੋਲੇ ਬੈਠਣ ਦਾ ਲੋਕਾਂ ਨੂੰ। ਜਦੋਂ ਕੰਮ ਹੱਥੀਂ ਕਰਦੇ ਸੀ ਫਿਰ ਟਾਈਮ ਕਾਹਦਾ ਅੱਜ ਮਿਲਦਾ। ਕੱਲ ਤਾਂ ਇੰਨਾ ਖਿੱਚ ਹੁੰਦੀ, ਨਹੀਂ ਤਾਂ ਕਣਕਾਂ ਨੂੰ ਪਾਣੀ ਲਾਉਣਾ। ਕਿੰਨੇ ਮੈਂ ਇਹਦੀ ਕਲਾੜੀ ਤੇ ਜਾਣਾ, ਗੁੜ ਕਢਾਉਣਾ, ਮੈਂ ਪੌਂਡੀ ਵੜਾ ਕੇ ਲਿਆਉਣੀ। ਬਾਰੀਆਂ ਹੁੰਦੀਆਂ ਤੱਤਾ ਗੁੜਾ ਗੱਲ ਤੱਕ ਆ ਵੀ ਤੇ ਹੁਣ ਡਲੀ ਜਿੰਨਾ ਆਪਾਂ ਨੂੰ ਹੁਣ ਹਰ ਵੀ ਕੰਮ ਹੁੰਦਾ ਗੁੜ ਦੀ ਚੂਰੀ ਹੈ, ਘਿਓ ਪਾ ਕੇ ਵਿੱਚ। ਤਾਂ ਹੁਣ ਵੀ ਖਾਣੇ। ਹਾਂ, ਤੇ ਆਲੂ ਵੀ ਭੁੰਨਦੇ ਹੁੰਦੇ ਸੀ ਛੋਟੇ ਹੁੰਦੇ ਸਵਾਦ ਚ। ਸਭ ਤੋਂ ਬਾਅਦ ਕੱਢ ਕੇ ਟੇਪ ਲਾ ਲਈ। ਹਾਂ,
ਲਾਈ ਪਈ ਅਸੀਂ ਖੇਤੋਂ ਆਏ ਕਿਤੇ ਪਹਿਲਾਂ ਆ ਗਏ ਹੁਣ ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਕਵੇਲੇ ਆਉਣਗੇ। ਹਾਂਜੀ ਅਸੀਂ ਆ ਕੇ ਸੁਣਿਆ ਜਦੋਂ ਟੇਪ ਲਾਈ ਬੈਠੀਆਂ ਹਾਂ ਨਹੀਂ ਤਾਂ ਅਸੀਂ ਟੇਪ ਭੰਨਤੀ ਨਹੀਂ ਦਿੱਤੀਆਂ ਗਾਲਾਂ ਤੇ ਹੁਣ ਸਾਰਾ ਪਰਿਵਾਰ ਦੇਖ ਲੈ ਇੱਕ ਬਹਿ ਕੇ ਇਕੱਠੇ ਦੇ ਇਕੱਠੇ ਬਹਿ ਕੇ ਉਹ ਉਦੋਂ ਤਾਂ ਹੁੰਦੇ ਵੀ ਰਿਕਾਰਡ ਸੀਗੇ ਨਾ ਉਹ ਗੋਲ ਜਿਹੇ ਹੁੰਦੇ ਜਿਹੜੇ ਨਾ ਉਦੋਂ ਬਾਅਦ ਰੀਲਾਂ ਸੀਗੀਆਂ ਰੀਲਾਂ ਉਦੋਂ ਬਾਅਦ ਰੀਲਾਂ ਚੱਲੀਆਂ ਸੋਨੀ ਟੌਨ ਟੇਪ ਚੱਲੀ ਹੈਗੀ ਉਹ ਰੀਲਾਂ ਪਈਆਂ ਹੁੰਦੀਆਂ ਉਹਨਾਂ ਨੇ ਮੋਬਾਈਲ ਦੇਖਣਾ ਹੀ ਦੇਖਣਾ ਮੋਬਾਈਲਾਂ ਦਾ ਨਸ਼ਾ ਹੋਇਆ ਪਿਆ ਦੁਨੀਆ ਨੂੰ ਨਸ਼ਾ। ਬੱਚੇ ਛੱਡੋ ਬਜ਼ੁਰਗ ਛੱਡੋ ਸਾਰੇ ਇੱਕੋ ਜਿਹੇ ਹੋਏ ਪਏ ਅੱਜ ਹਾਂ ਕੱਲ੍ਹ ਇੱਕੋ ਜਿਹੇ ਹਾਂ ਸਾਰੇ ਇੱਕੋ ਜਿਹੇ ਜਮਾ ਇੱਕੋ ਜਿਹੇ ਹੋਏ ਪਏ ਸਾਰੇ ਤੇ ਫਿਰ ਹੁਣ ਭਾਈ ਉਹ ਜਿਹਾ ਜ਼ਮਾਨਾ ਬਦਲ ਗਿਆ। ਬਦਲ ਗਿਆ ਜੀ। Chubby.